ਗੁਜਰਾਨੀ ਰਹਿੰਦੀ ਨਹੀਂ ਫਿਰ ਟਾਈਮ ਫਿਰ ਤੇਰੇ ਭਰਾ ਜੀ ਕੋਈ ਖਾਸ ਗੱਲ ਬਾਤ ਹਾਂ ਖਾਸ ਗੱਲ ਆ ਖਾਸ ਗੱਲ ਮੈਂ ਆ ਕਿ ਟੈਨਸ਼ਨ ਰਹਿੰਦਾ ਮੈਨੂੰ ਆ ਰਹੀ ਉਹਨੇ ਭਰਾ ਜੀ ਆਉਂਦੇ ਆ ਇਹ ਗੋੜ ਕਹਿੰਦੇ ਹੋਰ ਬੰਦੇ ਤੋਂ ਲਈਦਾ पिछले साल मेरे बहुत गोड़ लिया इन्होंने शक्कर के तरफ ये 100 किलो 100 किलो दो किलो गुड़ दे दो माता ने कपड़े जो लेने से लेंगे जो धुप तो एन पूरी है मैं लो लो कर लिए काम वधिया गुड़ बाबे पूरा सेक्सी है घेंट है सिरा है गुड़ घेंट है बढ़िया है गर्मियां अंकल हो गई स्टार्ट है ना और गर्मी लगती है उनके बात तू ही तो कोटी पाई हो मैं तो बहुत लग रही चुभ दी यार सुइयां चुभ दी ठीक सवेरे निकल आई मैं कहा चल पा लेने हैं पर हम सवेरे शाम दी ठंड रहेगी मड़ी जी बस मौसम बिमार भी होंगे रखना चाहिए ऐसा झोटे की फोटो लाई फिरदे हैं मूसे वाले की मैं झोटे200 ਬਹੁਤ ਚਿਰ ਹੋਇਆ ਤਲਵੰਡੀ ਜਾ ਕੇ ਜਾ ਨਹੀਂ ਹੋਇਆ ਸ਼ੱਕਰ ਦਾ ਇਦਾਂ ਬਾਬੇ ਜਦਾਂ ਨਾ ਕਿਤੇ ਆਪਣੀ ਸਬਜ਼ੀ ਦਾਲ ਨਾ ਪਸੰਦ ਹੋਵੇ ਬੰਦਾ ਰੋਟੀ ਨਾਲ ਹੀ ਖਾ ਲੈਂਦਾ ਦਹੀਂ ਦੇ ਵਿੱਚ ਪਾ ਕੇ ਵੀ ਖਾ ਲੈਂਦਾ ਬਹੁਤ ਜਿੱਦਾਂ ਮਰਜ਼ੀ ਵਾਲੇ ਦਿਓ ਠੰਡੀ ਹੁੰਦੀ ਹੈ ਨਾ ਹੋਰ ਹੁਣ ਸੱਕਰੇ ਗੱਲ ਮੇਰੀ ਨਿਕਲਣੀ ਹੈ ਹਾਂ ਸੱਕਰੇ ਹੀ ਬਾਬਾ ਹੋਰ ਪਿੰਡ ਕਿਹੜਾ ਅੰਕ ਤੇਰਾ ਆ ਕੜਿਆਣਾ ਕੜਿਆਣਾ ਅੱਛਾ ਆ ਪਿਛਲੀ ਵਾਰ ਮੈਂ ਤਾਂ ਤਲੇ ਸੀ ਆ ਇੱਥੇ ਕੀ ਕਰ ਲਈ ਤੁਸੀਂ ਬਾਹਰ ਹੀ ਨਹੀਂ ਗਏ ਰੋਟੀ ਇੱਥੇ ਹਾਂ ਅੱਗੇ ਇਹਨਾਂ ਦਾ ਨਵਾਜ਼ਬਾਜ਼ੀ ਤੇ ਨਿਕਲ ਹੀ ਗਏ ਅੱਛਾ ਅੱਛਾ ਉਹ ਆ ਵੀ ਬੋਲ ਦੇ ਦੇ ਗੁੜ ਮੇ ਤੋਂ ਪੁੱਛ ਲੈਣਾ ਹੈ ਨਹੀਂ ਉਹ ਮੈਂ ਕਿਹਾ ਲੱਛ ਪੈ ਦੀ ਗਾਵੇ ਅੰਦਰ ਆਣ ਨੂੰ ਪੁੱਛਾ ਉਹਨਾਂ ਨੂੰ ਖੜਕਾ ਕੇ ਪੁੱਛ ਲੈਣਾ ਨਾ ਨਾ ਉਹਨੇ ਵਿਆਹ ਹੈ ਨਾ ਬੀਜੀ ਹੁਣੇ ਵਿਆਹ ਹੈ ਦੋ ਤਰੀ ਨੂੰ ਕੁੜੀ ਦਾ ਲੈਣ ਆਪਣੀ ਦਾ ਵਿਆਹ ਹੈ ਹਾਂ ਬਹੁਤ ਵਧੀਆ ਕੋਲ ਲੋ ਬਾਬੇ ਹੋ ਗਈ ਆਪਣੀ ਧੰਨਵਾਦ ਚਾਹ ਪਾਣੀ ਆ ਗਿਆ ਰੋਟੀ ਪ੍ਰਸ਼ਾਦਾ ਪਾਣੀ ਨਾ ਬਸ ਸਾਰਾ ਕੁਝ ਖਾ ਕੇ ਪੱਕੀ ਗੱਲ ਆ ਪੱਕੀ ਆ ਔਰ ਪੈਸੇ ਲੈ ਜਾਓ ਹੁਣ ਚਲੀਏ ਆਪਾਂ ਸ਼ਹਿਰ 3 o'clock ਹੋ ਗਏ ਬਾਬਿਓ ਮੈਂ ਕਿਹਾ ਪੱਠੇ ਪਾ ਹੀ ਜਾਂਦੇ ਹਾਂ ਮੁੜ ਕੇ ਜੇ ਲੇਟ ਵੀ ਹੋ ਗਏ ਹੈ ਨਾ ਅਤੇ ਇੱਧਰ ਸਾਡੇ ਨੇਬਰ ਦਾ ਫੋਨ ਆ ਗਿਆ ਉਹ ਵੀ ਡੈੱਡ ਹੀ ਆ ਕਹਿੰਦੇ ਅੱਜ ਡੈੱਡ ਮੀਨਸ ਬਿਮਾਰ ਹੀ ਆ ਮੈਂ ਕਿਹਾ ਚਲੋ ਨਾਲੇ ਸ਼ਹਿਰ ਨੂੰ ਹੁਸ਼ਿਆਰਪੁਰ ਨੂੰ ਜਾਣਾ ਹੋਣਾ ਸੀ ਗੱਡੀ 'ਚ ਮੈਂ ਕਿਹਾ ਚੱਲ ਨਾਲ ਮਾਮੀ ਚੱਲ ਜੂ ਇਹ ਵੀ ਦਵਾਈ ਲੈਊਗੀ ਹੈ ਨਾ ਅਤੇ ਕੱਪੜੇ ਦੇਖਣੇ ਮੰਮੀ ਨੇ ਉਹ ਦੇਖ ਲਊਗੀ ਮਾਮੀ ਮਾਮੀ ਕਹਿੰਦੇ ਮੈਂ ਸ਼ਹਿਰੋਂ ਲੈ ਲਈ ਦਵਾਈ ਆਪਣੇ ਸੱਚ ਪਿੰਡੋਂ ਹੀ ਲੈ ਲਈ ਹੁਣ ਟੀਕੇ ਟੂਕੇ ਲਵਾ ਲਏ ਆ ਆਖੇ ਜੇ ਨਾ ਆਰਾਮ ਹੈ ਫਿਰ ਉੱਥੋਂ ਲੈਣੀ ਹੈ ਤੁਹਾਨੂੰ ਪਤਾ ਹੀ ਆ ਪਿੰਡ 'ਚ ਬੁੜੀਆਂ ਪਹਿਲਾਂ ਇੱਥੇ ਲਈ ਜਾਣਗੀਆਂ ਜਦੋਂ ਆਏ ਨਾ ਫਿਰ ਗਲ 'ਚ ਆ ਜਾਂਦਾ ਅੰਗੂਠਾ ਨਾ ਫਿਰ ਕਹਿੰਦੀਆਂ ਹੁੰਦੀਆਂ ਲੈ ਜਾਓ ਹੋਸਪਿਟਲ ਅਤੇ ਚਲੋ ਇਹ ਵੀਡੀਓ ਬੈਕ ਨਹੀਂ ਹੋ ਰਹੀ ਮੈਂ ਹੀ ਬੈਕ ਜਾ ਰਿਹਾ ਕਿਉਂਕਿ ਇੱਧਰੋਂ ਧੁੱਪ ਪੈਂਦੀ ਹੈ ਨਾ ਆ ਦਰੇ ਸਦਕੇ ਸਮਾਨ ਆ ਜਾ ਮੇਰਾ ਪੁੱਤ ਆ ਜਾ ਚਲੋ ਬਾਬੇ ਚਲੀਏ ਹੁਣ ਆਪਾਂ ਲੋਏ ਵਧੀਆ ਜੇ ਡਾਕਟਰ ਨੂੰ ਦਿਖਾਵਾਂਗੇ ਫੇਰ ਹੀ ਹੋਊਗੀ ਕੰਨੇ ਦੀ ਮਾਤਾ ਵੀ ਹੁਣ ਫੋਨ ਕਰਿਆ ਕਿ ਨਾਲ ਲੈ ਜਾਓ ਮੈਨੂੰ ਅਤੇ ਹੁਣ ਫਿਰ ਕਹਿੰਦੀ ਆ ਕਿ ਮੈਂ ਪਿੰਡ ਵਾਲੇ ਡਾਕਟਰ ਤੋਂ ਹੀ ਲੈ ਲਈ ਦਵਾਈ ਪਰ ਆਪਣਾ ਆਪਣਾ ਹਿਸਾਬ ਹੁੰਦਾ ਨਾ ਹੁਣ ਸਾਡਾ ਫੈਮਿਲੀ ਡਾਕਟਰ ਹੈ ਆਪਾਂ ਨੂੰ ਉੱਥੇ ਆਰਾਮ ਆਉਂਦਾ ਅਤੇ ਕੀ ਨਹੀਂ ਘਰੇ ਹੀ ਆ ਜਾ ਕੇ ਆਇਆ ਹੁਣ ਚਲੋ ਚਲੀਏ ਬਾਬੇ ਹਾਂ
टाइम बहुत हो गया मैं हजे अपने रब तुहाडा भला करे बाल भी कटाने हैं देख लो बाबे कितनी दुनिया है ना रोज ही कितने ना कितने जाते लोग जो मर्जी कितने मर्जी जिंदगी रच ही रच रच ही रच ना वो भी काली तो काली सारे हैं ग्लूकोश लाया बाबे उन्हें डिप लाई हुआ फिर मैं चल मैं गड्डी च बह गया एक इतने नो पार्किंग है मैं कहा होना टो करा दू गड्डिया ने यार वो 10-15 मिनट लगने निकल जाना बस अम्मी पीली एक पक्की गल चलो मैं अज बड़े टाइम बाद पीना है वह मैं रबट पाई मैं याद ही नहीं है बाबे साडे एरिए इन्नी पुलिस इन्नी पुलिस अठ साढ़े अठ हो गए ने बाई नू ठाड़ के लिया मैं हम शाम क्यों जाना इतने करा लाने तो घरद्या के 50 फोन आ गए इन्ना टाइम उन्हें दसो जो आप सूटा दुकान च बढ़ जाते दो दो घंटे उदो अभी भी तो सबर करी दे चल कोई नहीं ला लै लैन दे है ना हम काली बजे हो कड़ी घड़ी आ जाए बस घर बाकी बाबे तेन पता मां मां माई होंगी मां ने फोन करना हों मेरा पुत कितने है जो कितने हजे घर वाली भी इन्ना पुछदी ना वह भी कह दी आ जाऊगा चल नहीं कि पुछदी कि मार के होंगे घर वाली चंगी केयर कर दी वह ना पर कई होंगे कई होंगे उजड़े उजड़े रहे है ना देखता ही मैं भी तुम्हें देखते हो ना पुछ दी है ना आता कि नहीं आता कि पर अजय अं दाड़ी करनी है मतलब सू अ घंटा अजय होर लगेगा सो इन्ने फोन आ गए तो बाकी बाबा सवेरे आप जाना जलंधर मेरा कोई काम आ चलो हम मैं तुम्हें लुक चेंज करके ना फिर दोबारा दिखा दें बाय टाटा नहीं जो मैं तेरी वीडियो पहला पाई से पूछे नहीं बंदे तेन किसी ने भी नहीं पूछा कहने ने लहर कड़ी नहीं बंदे जाने बाल बूल कटाने जिन्हें मैं भरा तो कटाओ बाल बंदे आए कि नहीं आए पर कई थोड़े बहुत तो होंगे ही पिंड तेन पता ही है ना खार खाने वाले है ना मेरिया भी बहुत लत्त खिंच कई भरावा अंदर अंदर ही गला दस पर मैं कभी माड़ा नहीं कभी किसी का सोचा आप मस्ती च रहने वाले बंदे जिन्हें जिन्होंने मेरी गल्लां कीतियां उन्होंने रब ने आप ही करातियां साढ़े एक रिश्तेदार भी सी अगे जो मेरे कॉलेज टाइम जो खा पी लेना है ना तो उन्हें बड़ा करना ये तो इदा बढ़ीर ने घूमते इदा उदा फलाना तो बड़ा परसों का मुंडा अपना चक हो गया कोल नशा नुशा मिले जेल भेजता उन्हें तो सौ मैं असं फिर भी फोन करके कोई नहीं जो कहीं लोड़ हुई दस दे पर मैं देखा रब आप ही कर दिता पर आप ना किसी का माड़ा करो क्यों उस जो बंद कुदरती दिल नहीं जे कई है ना अपने न्याणे छोटे होंगे ना जिदा जिदा न्याणा बड़ा होंगे वह गल्ला चूलियाँ करी जाएंगे कि साढ़े चल छोटे ही आई जो बड़े आते होंगे ना फिर वो चीज़ा मूहरे आदि रब भी आप ही करा हाँ कभी किसी का माड़ा ना सोचो जे कोई ता सोचता वह आप ही हो जाए परमात्मा से आस रखो ये गल पता घट्टो घट गला 9 साल बाद हुई है जनानी ने ना 9 साल पहला गल की 9 साल मूहे कहने होंगे देख ला हम जाके आप फिर भी दुख बटाया चलो कि चल कोई चक्कर नहीं है ना टेंशन ना लिया तुम इदा नहीं लोड़ हो कोई है ना इदा नहीं तो फिर असं भी फोन घुमाई जाते लोगों को भी उन्हें ए होगी ना पर नहीं
ਇਹਦਾ ਧੀ ਪੁੱਤ ਕੋਈ ਗਲਤ ਰਸਤੇ ਜਾਂਦਾ ਉਹਨੂੰ ਸਮਝਾਓ ਫੜ ਕੇ ਹੈ ਨਾ। ਇਹ ਨਹੀਂ ਕਿ ਉਹਦੀਆਂ ਚੁਗਲੀਆਂ ਕਰੋ। ਮੈਨੂੰ ਤਾਂ ਉੱਧਰ ਰੁਪਈਆ ਬਹੁਤ ਦਿੰਦੇ ਆ, ਇੱਕ ਕੁੜੀ ਆ ਖਰੇ ਪਤਾ ਨਹੀਂ ਸਾਡੇ ਪਿੰਡ ਦੀ ਪਤਾ ਕਿੱਥੇ ਦੀ, ਮੈਨੂੰ ਇਕੱਲੇ ਪਤਾ ਲੱਗਾ ਉਹ ਮੇਰੀ ਉਹਦੇ ਗੱਲਾਂ ਕਰੀ ਜਾਂਦੀ ਲਦਾਸ ਇਹ ਕਹਿੰਦੀ ਇਹਦਾ ਕੁੜੀਆਂ ਨਾਲ ਘੁੰਮਦਾ, ਕੁੜੀਆਂ ਇਹਨੂੰ ਗੱਡੀ 'ਚ ਲੈ ਕੇ ਜਾਂਦੀਆਂ, ਨਿੱਤ ਨਵੀਂ ਕਹਿੰਦੀ ਕੁੜੀ ਹੁੰਦੀ ਇਹਦੇ ਨਾਲ ਬਾਹਰ, ਕਦੀ ਹੁਸ਼ਿਆਰਪੁਰ ਕਦੀ ਜਲੰਧਰ। ਹਾਂ ਸੱਚੀ ਉਹ ਆਪ ਉਹਦੇ ਕੋਲ ਮੋਬਾਈਲ ਫੜ ਹੋਇਆ ਘਰੇ ਕੁੱਟੀ ਕਰੇ ਉਹਦੇ ਭਰਾ ਉਹਦੇ ਭਾਬੀ ਨੇ ਉਹਦੀ ਨੇ। ਅੱਛਾ ਅੱਛਾ। ਹਾਂ ਅਤੇ ਉਹਦੇ ਘਰੇ ਲਾਂਭਾ ਲੈ ਕੇ ਵੀ ਜਾਏ ਮੁੰਡੇ ਦੇ ਘਰ ਦੇਖ, ਸਾਡੇ ਮੁੰਡੇ ਨੂੰ ਤੰਗ ਕਰਦੀ ਆ ਉਹ ਗੱਲਾਂ ਮੇਰੀਆਂ। ਮੈਂ ਹੈ ਨਾ ਗਾਹ ਤੋਂ ਨਾਂ ਲੈ ਕੇ ਸਿੱਧਾ ਬੋਲਦਾ ਨਾ ਫਿਰ ਨਾ ਮੈਨੂੰ ਕਿਉਂ, ਆਪਾਂ ਨੂੰ ਤੁਹਾਨੂੰ ਪਤਾ ਡਰ ਨਹੀਂ ਹੈਗਾ। ਪਰ ਫਿਰ ਵੀ ਆਪਾਂ ਸੋਚਿਆ ਚੱਲ ਜਾ ਧੀ ਭੈਣ ਹੈ ਨਾ ਜਿਵੇਂ ਦੇ ਆਪਣੇ ਘਰ ਦੇ ਆ, ਸਾਰੇ ਪਰ ਇਹ ਸ਼ਰਮ ਨਹੀਂ ਕਰਦੇ ਲੋਕਾਂ ਨੂੰ ਸ਼ਰਮ ਕੀਤੇ ਜਾ। ਹਾਂ ਇਹ ਰੁਪਈਆ ਦੇਣ ਦੇ ਜਾਂਦੇ ਆ। ਮੈਂ ਜਦੋਂ ਧੁੱਪੀ ਕੱਢਣੀ ਹੈ ਨਾ ਫਿਰ ਮੈਂ ਫਿਰ ਸਵਾਹ ਕੇ ਕੱਢਣੀ ਆ, ਪਰ ਮੈਂ ਆਪੇ ਮੈਂ ਕਹਿੰਦਾ ਛੱਡ ਯਾਰ, ਮੇਰੇ ਘਰ ਦੇ ਕਹਿੰਦੇ ਮਗਰ ਕੁੱਤੇ ਭੌਂਕਦੇ ਭੌਂਕੀ ਜਾਂਦੇ ਨੇ। ਪਰ ਇੱਥੇ ਤਾਂ ਪਤਾ ਲੱਗਦਾ ਹੁੰਦਾ ਜਦੋਂ ਤੁਹਾਡੀ ਤਰੱਕੀ ਹੋਣ ਲੱਗ ਪਵੇ, ਚਾਰ ਬੰਦੇ ਬੋਲਣ ਲੱਗ ਪੈਣਾ, ਸਮਝ ਲਓ ਤੁਸੀਂ ਕੁਛ ਖੱਟ ਲਿਆ, ਤੁਸੀਂ ਕੁਛ ਕਰਨ ਲੱਗ ਪਏ ਹੈ ਨਾ। ਨਾ ਭੈਣੇ ਮੈਂ ਤੈਨੂੰ ਕਦੀ ਮਿਲਿਆ ਨਾ ਤੂੰ ਕਦੀ ਮੈਨੂੰ ਆਪਣੇ ਜਾਣਦੀ ਹੈ ਨਾ, ਮੈਂ ਤੈਨੂੰ ਸੌਂਹ ਲੱਗੇ ਹਜੇ ਵੀ ਜਦੋਂ ਉਹਨੇ ਮੈਨੂੰ ਦੱਸਿਆ ਆਹ ਕੁੜੀ ਆ ਉਹਨਾਂ ਦੀ ਫੈਮਿਲੀ ਜਿਵੇਂ, ਮੈਂ ਤੈਨੂੰ ਕਦੀ ਦੇਖਿਆ ਵੀ ਨਹੀਂ ਕਸਮ ਲੱਗੇ, ਪਰ ਮੈਨੂੰ ਫਿਰ ਵੀ ਬੜਾ ਹੋਤਰਾ ਹੋਇਆ। ਮੈਂ ਕਿਹਾ ਯਾਰ ਉਹ ਕੁੜੀ ਨੇ ਮੈਨੂੰ ਕਦੀ ਦੇਖਿਆ ਨਹੀਂ ਬੁਲਾਇਆ ਨਹੀਂ, ਮੇਰੀ ਬਦਬੋਈ ਕਰੀ ਜਾਂਦੀ ਲੈ ਦੱਸ ਹੈ ਗਲਤ ਗੱਲ ਆ। ਅਸੀਂ ਮੈਂ ਭਾਵੇਂ ਕੁੜੀ ਕੋਈ ਜਾਣਦੀ ਨਾ ਹੋਵੇ, ਸਾਡੇ ਮੇਰੇ ਕੋਲ ਬਗਾਨਾ ਵੀ ਗੱਲ ਕਰਦੇ ਹੋਏ ਸਾਲਿਆ ਤੂੰ ਕਹਿੰਦੇ ਸਾਡੇ ਪਿੰਡ ਦੀ ਕੁੜੀ ਦੀ ਗੱਲ ਕਰਦਾ ਅਗਲੇ ਨਾਲ ਲੜ ਪਈਦਾ, ਪਰ ਇਹ ਲੋਕ ਨਹੀਂ ਦੇਖਦਾ ਨਾ ਕਿਸੇ ਦੀ ਕੀ ਮਜਾਲ ਏਦਾਂ ਕਿਸੇ ਧੀ ਭੈਣ ਦੀ ਗੱਲ ਕਰਦੇ ਹੋ ਨਾ, ਪਰ ਇਹ ਦੇਖ ਲਾ ਪਤਾ ਕੋਈ ਗੱਲ ਲੱਗੇ ਮਿੰਟ ਲਾਉਂਦੀ ਹੈ। ਚੱਲ ਕੋਈ ਨਹੀਂ, ਪਰ ਮੈਂ ਮਾੜਾ ਜਿਹਾ ਪਤਾ ਹੀ ਕੀਤਾ ਸੀ ਕਿਸੇ ਤੋਂ, ਉਹ ਛੋਟੀ ਆ ਜੇ ਥੋੜ੍ਹੀ ਜਿਹੀ ਇੰਨੀ ਵੀ ਨਹੀਂ ਛੋਟੀ ਜਾਣੀ ਤੇਰੇ ਖਾਣ ਦੀ ਆਉਣੀ ਹੈ। ਮੈਂ ਹੋ ਗਿਆ 26-27 ਦਾ, ਉਹ ਹੋ ਗਈ 21-22 ਦੀ 23 ਦੀ ਇੰਨੀ ਕੁ ਦੀ, ਫਿਰ ਮੈਂ ਉਹਦੇ ਟੈਪ ਦੇ ਮੁੰਡੇ ਨੂੰ ਪੁੱਛਿਆ ਸੀ ਪਿੰਡ ਦੇ ਨੂੰ ਹੀ, ਮੈਂ ਕਿਹਾ ਨਾ ਆ ਆਹ ਟੱਬਰ ਆ ਅਤੇ ਮੈਂ ਕੀ ਕਹਿ, ਕਹਿੰਦਾ ਉਹਦੇ ਤੋਂ ਥੋੜ੍ਹੇ ਦਿਨ ਹੋਏ 76 ਰੁਪਏ ਸੱਚੀ, ਕਹਿੰਦਾ ਥੋੜ੍ਹੇ ਦਿਨ ਹੋਏ ਉਹਦੇ ਮੋਬਾਈਲ ਫੜ ਕੇ, ਕਹਿੰਦਾ 76 ਰੁਪਏ ਉਹਦੇ, ਕਹਿੰਦਾ ਮੋਬਾਈਲ ਫੜਿਆ ਉਹਦੇ ਪਤਾ ਨਹੀਂ ਕਿੰਨੇ ਕੁੱਟਿਆ, ਕਹਿੰਦਾ ਉਹਨੂੰ ਕਦੇ ਮਾਮੀ ਕਹਿੰਦੇ ਕਹਿੰਦੇ ਭਾਬੀ ਕਹਿੰਦੇ ਪਤਾ ਨਹੀਂ ਮੈਨੂੰ ਭੁੱਲ ਗਿਆ। ਮੈਂ ਕਿਹਾ ਚੱਲ ਛੱਡ ਕੋਈ ਨਹੀਂ, ਫਿਰ ਮੈਂ ਕਿਹਾ ਉਹ ਕੁੜੀ ਨੂੰ ਦੱਸਿਆ, ਉਹ ਕਹਿੰਦੀ ਕਹਿੰਦੀ ਮੈਨੂੰ ਤਾਂ ਪਹਿਲਾਂ ਹੀ ਪਤਾ, ਕਹਿੰਦੀ ਉਹ ਜ਼ਿਆਦਾ ਐਕਟਰ ਨਹੀਂ ਬਣਦੀ ਆਪਣੇ ਆਪ ਨੂੰ। ਠੀਕ ਹੈ ਠੀਕ ਹੈ। ਆਪਣੇ ਪਿੰਡਾਂ 'ਚ ਤਾਂ ਚੱਲ ਯਾਰ ਹੁਣ ਵੀ ਸਹੀ ਹੋ ਗਿਆ ਨਾ, ਆਪਣੇ ਪਿੰਡਾਂ 'ਚ ਅੱਗੇ ਕੋਈ ਕੁੜੀ ਜੀਨ ਵੀ ਪਾ ਲੈਂਦੀ ਸੀ ਜਾਂ ਉਹ ਵਿਚਾਰੀ ਕਿਤੇ ਪੜ੍ਹਨ ਚੱਲ ਜਾਂਦੀ ਸੀ, ਕੁੜੀਆਂ ਨੂੰ ਇੰਨਾ ਤੰਗ ਲੋਕ ਗੱਲਾਂ ਸਾਲੀਆਂ ਬੁੜੀਆਂ ਕਰਦੀਆਂ ਹੁੰਦੀਆਂ ਨਾ ਕਿ ਹਾਂ ਵੀ ਇਹ ਕੁੜੀ ਨੇ ਤਾਂ ਜੀਨ ਪਾ ਲਈ ਆ, ਇਹ ਕੁੜੀ ਵਿਗੜੀ ਉਹ ਆ, ਇੰਨੀ ਚੀਪ ਸੋਚ ਆ ਗਈਆਂ ਦੀ ਹਜੇ ਵੀ ਪਿੰਡਾਂ ਦੇ ਵਿੱਚ। ਚੱਲ ਹਜੇ ਫਿਰ ਵੀ ਕੁੜੀਆਂ ਵਿਚਾਰੀਆਂ ਆਪਣੇ ਜੀਨ ਪਾ ਲੈਂਦੀਆਂ, ਘਰ 'ਚ ਪਜਾਮੇ ਪਜੂਮੇ ਪਾ ਲੈਂਦੀਆਂ ਹੈ ਨਾ, ਯਾਰ ਉਹਨਾਂ ਨੂੰ ਵੀ ਆਜ਼ਾਦੀ ਚਾਹੀਦੀ, ਇਹ ਥੋੜ੍ਹੀ ਕਿਉਂ ਸੜੀ ਜੀ ਬੁੜੀ ਕੱਲ੍ਹ ਨੂੰ ਆ ਕੇ ਅਤੇ ਗੱਲਾਂ ਜਿਹੜੀ ਜ਼ਿਆਦਾ ਹੈ ਨਾ ਆਪਣੇ ਐਕਟਰ ਨਹੀਂ ਬਣਦੀ ਹੁੰਦੀ ਐਵੇਂ ਚੁੰਨੀ ਰੱਖ ਕੇ, ਉਹ ਸਭ ਤੋਂ ਖਰਾਬ ਹੁੰਦੀ ਹੈ, ਸਭ ਤੋਂ ਜ਼ਿਆਦਾ ਖਰਾਬ ਹੋਊਗੀ ਉਹ। ਹਾਂ ਚਲੋ ਆਪਣਾ ਵਧੀਆ ਸੂਟ ਪਾਉਣਾ ਚਾਹੀਦਾ ਹੈ ਨਾ, ਅਤੇ ਚੁੰਨੀ ਲਓ ਸੈਟ ਢੱਕੋ ਨਾ, ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਜੇ ਕੋਈ ਜੀਨ ਪਾਉਂਦਾ ਉਹ ਗਲਤ ਹੋ ਗਿਆ, ਗਲਤ ਹੋ ਗਿਆ ਹੈ ਨਾ। ਨਹੀਂ ਹੁਣ ਆਪਾਂ ਵੀਡੀਓ ਦੇਖਦੇ ਹੀ ਹਾਂ ਕਿੱਦਾਂ ਸੂਟ ਵਾਲੀਆਂ ਕੀ ਕੁਛ ਕਰਦੀਆਂ, ਦੇ ਉੱਤੇ ਪਾ ਕੇ ਸੂਟ ਚ ਸੈਟ ਢੱਕਣ ਦੇ ਨਾਲ ਕੀ ਹੋ ਜਾਣਾ ਹੈ ਨਾ। ਹਾਂ ਢੱਕੋ ਅਤੇ ਫਿਰ ਆਪਣੇ ਘਰਦਿਆਂ ਦੀ ਇੱਜ਼ਤ ਵੀ ਰੱਖੋ ਕਿ ਹਾਂ ਵੀ ਸਿਰ 'ਤੇ ਚੁੰਨੀ ਆਪਣੇ ਪੇਟ ਦੀ ਚੁੰਨੀ ਨੂੰ ਦਾਗ ਨਾ ਲਾਓ, ਕਿਉਂ ਜੀ ਸਹੀ ਗੱਲ ਫਿਰ ਫਾਇਦਾ ਆ। ਇਹ ਨਾ ਤਾਂ ਹਜੇ ਜੀਨ ਵਾਲੀਆਂ ਵਧੀਆ ਕੁੜੀਆਂ, ਸਹੀ ਗੱਲ ਹੈ ਇੱਜ਼ਤ ਦੀਆਂ ਰੌਲਾ ਪਾਉਂਦੀਆਂ ਹੁੰਦੀਆਂ ਕਿ ਹਾਂ ਵੀ ਉਹ ਫਲਾਨੀ ਦੀ ਕੁੜੀ ਜੀਨ ਪਾਉਂਦੀ ਹੈ ਜੀ, ਅਤੇ ਉਹ ਗਲਤ ਹੀ ਹੋ ਗਈ, ਇੱਦਾਂ ਦੀ ਚੀਜ਼ ਸੋਚ ਬੁੜੀਆਂ ਨਹੀਂ ਗਈਆਂ ਜੀ। ਚਲੋ ਇੰਨਾ ਕੁ ਸ਼ਗਨ ਸਹੀ ਆ, ਗਾਂਹ ਫਿਰ ਮੈਂ ਰੁਪਈਆ ਪਾਉਣਾ ਸਵਾਰ ਕੇ ਪਾ ਜਾਂ ਗੱਲ ਨਾ ਕਰੇ, ਮੈਂ ਚੱਕੀ ਤਰ੍ਹਾਂ ਫੁੱਟੀ ਹੈ ਪੂਰੀ ਠੋਕੂੰਗਾ। ਚੱਲ ਬਾਈ ਨੂੰ ਗੱਲ ਆਉਂਦੀ, ਮੈਂ ਕਿਹਾ ਡਿਸਟਰਬ ਹੁੰਦਾ ਉਹ ਇਹ ਹੋ ਗਈ, ਬਾਈ ਕਹਿੰਦਾ ਗੱਲ ਕੀ ਹੋਈ ਤੱਤਾ ਹੋਇਆ ਕਰਦਾ ਗੱਲ, ਜਿੱਦਾਂ ਹੁਣ ਤੂੰ ਵੀਡੀਓ ਬਣਾਈ ਮੈਂ ਤਿੰਨ ਵੀਡੀਓ ਬਣਾ ਲਈ ਆ, ਤੈਨੂੰ ਜਿੱਦਾਂ ਗਾਂਹ ਕੋਈ ਪੁੱਛ ਲਵੇ ਕਿ ਹਾਂ ਜੀ ਬਾਈ ਤੁਹਾਡੇ ਪਿੰਡ ਦਾ ਆ ਤਾਂ ਤੂੰ ਮੈਂ ਤਾਂ ਛੱਡਦਾ ਹੋਵੇ ਉੱਦਾਂ ਹੀ ਕਦੀ ਮਿਲਿਆ ਬਣਾ ਹੋਵੇ ਅਤੇ ਉਦੇ ਆਵਾ ਤਵਾ ਬੋਲ ਦਵੇਂ ਜੇ ਆ ਬਹੂ ਆ ਨਾ, ਅਤੇ ਫਿਰ ਵੀ ਤਾਂ ਕੁੜੀ ਨੇ ਮੇਰੇ ਕੋਲ ਇੰਸਟਾਗ੍ਰਾਮ ਲਿੰਕ ਹੈ ਨਾ ਨਾਲੇ ਹਾਂਜੀ ਹਾਂਜੀ ਯੂਟਿਊਬ 'ਤੇ, ਉਹਨੇ ਫਿਰ ਵੀ ਮੈਸੇਜ ਕਰ ਲਿਆ ਮੈਨੂੰ ਗੱਲ ਕਰ ਲਏ, ਯਾਨੀ ਕਿ ਉਹਨੇ ਇੰਨਾ ਬੰਦਾ ਬੋਲਿਆ ਕਿ ਫੋਨ ਨਾ ਕਰੇ ਉਹ ਗੱਲ ਨਾ ਕਰੇ, ਉਹਨੇ ਫਿਰ ਵੀ ਕਰ ਲਿਆ ਫੋਨ, ਗੱਲ ਵੀ ਹੋ ਗਈ ਹੈ ਨਾ, ਅਤੇ ਉਹਦੇ ਕਿਹਾ ਅਸੀਂ ਮਿਲਣਾ ਹੈ ਨਾ ਫੋਟੋ ਕਰਾਉਣੀ ਹੋ ਗਈ ਜਾਂ ਉਵੇਂ ਕਿ ਚੱਲ ਇਹ ਵੀਡੀਓ ਬਣਾਉਂਦਾ ਬਾਈ ਹੈ ਨਾ, ਹਾਂਜੀ ਇੱਕ ਰਿਸਪੈਕਟ ਹੀ ਹੁੰਦੀ ਹੈ ਨਾ। ਹੁਣ ਸਾਡੇ ਯਾਰ ਲੋਕਲ ਆ, ਸਾਡੇ ਆਲੇ ਦੁਆਲੇ ਕੁੜੀਆਂ ਆ, ਇੱਕ ਮਿੰਟ ਸਾਈਲੈਂਟ ਕਰੀਏ।
ਸਾਡੇ ਆਲੇ ਦੁਆਲੇ ਕੁੜੀਆਂ ਆ ਆਪਣੇ ਕਰਨ ਦੀ ਜੱਗ ਬਾਣੀ ਦੀ ਹੋਵੇ ਉਹ ਕਿਤੇ ਛੱਡਣ ਵੀ ਜਾਣਾ ਲੈਣ ਵੀ ਜਾਣਾ ਮੈਨੂੰ ਕਹਿ ਦਿੰਦੇ ਆ ਵਿਸ਼ਵਾਸ ਹੁੰਦਾ ਇੱਕ ਹੈ ਨਾ ਕਿ ਪਤਾ ਹੈ ਭਰਾ ਆ ਇਹ ਸਾਡੇ ਹੋਰ ਵੀ ਨੇਬਰ ਕੁੜੀਆਂ ਦੂਰੋਂ ਹੱਥ ਮਾਰ ਦੇਣਾ ਭਾਜੀ ਆਉਂਦਾ ਹੈ ਨਾ ਇੱਦਾਂ ਤੁਹਾਡੇ ਵੱਲ ਵੀ ਆ ਜਾਵਾਂ ਕੰਬੇ ਦੁਕਾਨ ਵੱਲ ਕੁੜੀਆਂ ਹੋ ਗਈਆਂ ਉਹਨਾਂ ਨੇ ਭਾਜੀ ਸਤਿ ਸ਼੍ਰੀ ਅਕਾਲ ਬੁਲਾਉਣੇ ਬੁਲਾਉਣਾ ਆ ਨਾ ਅਤੇ ਇੱਕ ਰਿਸਪੈਕਟ ਹੁੰਦੀ ਹੈ ਨਾ ਅਗਲੇ ਨਾਲੇ ਹਰੇਕ ਕੋਈ ਨਿਆਣਾ ਥੋੜ੍ਹੀ ਕੁੜੀਆਂ ਨੂੰ ਸਭ ਪਤਾ ਹੁੰਦਾ ਕਿ ਇਹ ਬੰਦਾ ਕਿਵੇਂ ਦਾ ਹੈ ਇਹਦੀ ਕਿਵੇਂ ਦੀ ਅੱਖ ਆ ਜਾਂ ਕਿਵੇਂ ਹੈ ਨਾ ਆਹ ਗੱਲਾਂ ਬਾਤਾਂ ਸੀਗੀਆਂ ਭਰਾਵਾ ਉਹਨੂੰ ਕਹਿੰਦੀ ਇੱਦਾਂ ਉੱਦਾਂ ਨਾ ਪਰ ਉਹਨੇ ਫਿਰ ਉਹਨੇ ਦੱਸਿਆ ਮੈਨੂੰ ਮੈਨੂੰ ਕਿਹੜਾ ਪਤਾ ਲੱਗਣਾ ਹੈ ਕਹਿੰਦੀ ਤੁਹਾਡੇ ਪਿੰਡ ਦੀ ਆਹ ਕੁੜੀ ਆ ਉਹਨੂੰ ਮੈਂ ਪੁੱਛਿਆ ਸੀ ਤੁਹਾਡੇ ਬਾਰੇ ਕਿ ਮੈਨੂੰ ਇੱਦਾਂ ਬੋਲਦੀ ਹੈ ਹੋਰ ਵੀ ਕੁੜੀਆਂ ਕਹਿੰਦੀਆਂ ਦੱਸਦੀਆਂ ਹੁੰਦੀਆਂ ਕਿ ਆਹ ਵੀ ਇੱਦਾਂ ਉੱਦਾਂ ਆਪਾਂ ਕਰ ਲਈ ਗੱਲ ਫਿਰ ਕੀ ਹੋ ਗਿਆ ਨਾ ਗੱਲ ਆਪਾਂ ਆਪਣੀਆਂ ਵੀਡੀਓ ਦੇਖਦੇ ਆਪਾਂ ਨੂੰ ਪਿਆਰ ਕਰਦੇ ਯਾਰ ਅਗਲੇ ਇਹਦੇ ਵਿੱਚ ਇਹਨਾਂ ਦੀ ਉਹੀ ਨੈਗੇਟਿਵ ਸੋਚ ਨਹੀਂ ਹੁੰਦੀ ਸਹੀ ਗੱਲ ਆ ਭਾਜੀ ਕੋਈ ਕੁੜੀ ਭਾਵੇਂ ਭਰਾ ਭੈਣੇ ਜਾਂਦੇ ਆ ਰੇ ਉਹਨੂੰ ਗਲਤ ਦੱਸਣਾ ਹੈ ਨਾ ਕਈ ਹੁੰਦੇ ਬੰਦੇ ਐਵੇਂ ਕਢਾਮ ਚੌਧਰੀ ਪਰ ਆਪਾਂ ਨਹੀਂ ਪਰਵਾਹ ਕਰੀ ਇਸ ਤਰ੍ਹਾਂ ਮੈਂ ਤਾਂ ਬੜਾ ਲੋਨ ਦੇਣਾ ਸੀ ਇਹਨਾਂ ਨੂੰ ਵੀਡੀਓ 'ਚ ਮੈਂ ਕਿਹਾ ਥੋੜ੍ਹਾ ਜਿਹਾ ਬਣਦਾ ਹੈ ਨਾ ਬਣਦਾ ਹੀ ਤਾਂ ਕਰਕੇ ਉਹ ਦਿੱਤਾ ਹੁਣ ਮੈਂ ਬਣਦਾ ਜ਼ਿਆਦਾ ਹੀ ਆ ਦਾੜੀ ਆਪਾਂ ਥੋੜ੍ਹੀ ਥੱਲੇ ਨੂੰ ਕਰਨੀ ਆ ਪੱਖਾ ਲਾ ਕੇ ਸੌਂਦਾ ਸਰਵਿਸ ਕਰਕੇ ਆਈ ਜਾਂਦੇ ਦੱਸ ਦੇ ਲੋੜ ਫੋਨ ਹੋਏ ਫੋਨ ਮਾਰਦੇ ਉੱਥੇ ਜਨਾਨੀ ਦਿੰਦੀ ਆ ਪਤਾ ਨੀ ਉਹਦੇ ਪਿੱਛੇ ਕੋਈ ਕੀ ਹੋਇਆ ਉਹਨੂੰ ਪਿੱਛੇ ਰਹਿੰਦਾ ਓਹੋ ਚੱਕਰ ਪੈ ਗਿਆ ਕੋਈ ਚੱਕਰ ਮਿੰਟ ਚੱਲ ਗਿਆ ਬਾਬੇ ਜਨਾਨੀ ਨੂੰ ਸਮਝਾਉਣਾ ਪਊਗਾ ਕਿ ਮੇਰੀ ਮਾਂ ਵੀ ਉੱਥੇ ਪਰਾ ਸਮਝਦੀ ਆ ਮੇਰੀ ਭੈਣ ਵੀ ਸਾਰੇ ਉੱਥੇ ਪਰਾ ਸਮਝਦੀ ਆ ਮੈਂ ਇਹਨੂੰ ਸਮਝਾ ਦਿੰਦੇ ਇੱਕ ਵਾਰੀ ਬਿਠਾ ਕੇ ਉਹ ਮੰਨਦਾ ਨੀ ਕਿਸੇ ਦੀ ਨਾ ਲੈ ਮੰਨੂਗਾ ਮੰਨੂਗਾ ਕਿਉਂ ਜਦੋਂ ਉਹਦੇ ਤੇਲ ਪਾਣੀ ਚੈੱਕ ਕੀਤਾ ਉਹਦਾ ਇੰਜਨ ਚੇਂਜ ਕੀਤਾ ਥੋੜ੍ਹਾ ਬਹੁਤ ਯਾਰ ਮਗਲ ਵਾਲ ਚੱਕਦਾ ਹੁਣ ਮੈਨੂੰ ਲੱਗਦਾ ਨਾ ਘਰ ਵਾਲਾ ਵੀ ਜਿਹੜਾ ਆ ਜਿਹੜੀ ਜਨਾਨੀ ਆ ਹਾਂ ਉਹ ਵੀ ਕਹਿੰਦਾ ਇਹਨੂੰ ਮਾਰ ਦੇਣਾ ਤੇਰੇ ਭਰਾ ਚ ਕੋਈ ਖਾਸ ਗੱਲ ਬਾਤ ਖਾਸ ਚੱਲ ਕੋਈ ਚੱਕਰ ਨੀ ਕਰਦੇ ਹਲਦੇ ਨਾਲ ਮੈਨੂੰ ਵੀਡੀਓ ਬੰਦ ਕਰ ਦਿੰਦੇ।